ਨੀਜ਼ਿੰਗ ਯਾਨੀ ਛਿੱਕ ਤੁਹਾਨੂੰ ਉਦੋਂ ਆਉਂਦੀ ਹੈ ਜਦੋਂ ਤੁਹਾਡੇ ਨੱਕ ਦੇ ਵਿੱਚ ਧੂਲ ਮਿੱਟੀ ਚਲੇ ਜਾਂਦੀ ਹੈ। ਪਰ ਇਹ ਪੂਰਾ ਪ੍ਰੋਸੈਸ ਆਖਿਰ ਵਰਕ ਕਿਵੇਂ ਕਰਦਾ ਹੈ ਉਹ ਸਮਝਦੇ ਹਾਂ। ਨੱਕ ਵਿੱਚ ਧੂਲ ਮਿੱਟੀ ਜਾਣ ਤੋਂ ਬਾਅਦ ਇਹ ਧੂਲ ਮਿੱਟੀ ਤੁਹਾਡੇ ਨੱਕ ਵਿੱਚ ਪ੍ਰੈਜ਼ੈਂਟ ਸੀਲੀਆ ਨੂੰ ਇਰੀਟੇਟ ਕਰਦੀ ਹੈ। ਹੁਣ ਇਹ ਸੀਲੀਆ ਨਰਵ ਦੇ ਥਰੂ ਬ੍ਰੇਨ ਨੂੰ ਸਿਗਨਲ ਭੇਜਦਾ ਹੈ ਵੀ ਇਸ ਡਸਟ ਨੂੰ ਰਿਮੂਵ ਕੀਤਾ ਜਾਵੇ ਤੇ ਬ੍ਰੇਨ ਅੱਗੇ ਬੋਡੀ ਨੂੰ ਕਮਾਂਡ ਦਿੰਦਾ ਹੈ ਵੀ ਹੁਣ ਚਿਕਣਾ ਹੈ, ਜਿਸ ਤੋਂ ਬਾਅਦ ਲੰਗਸ ਇਸ ਤਰ੍ਹਾਂ ਫੁੱਲ ਕੇ ਹਵਾ ਉਹਦੇ ਅੰਦਰ ਸਟੋਰ ਕਰ ਲੈਂਦੇ ਹਨ ਤੇ ਪ੍ਰੈਸ਼ਰ ਨਾਲ ਰਿਲੀਜ਼ ਕਰਦੇ ਹਨ। ਪਰ ਉਸ ਤੋਂ ਪਹਿਲਾਂ ਤੁਹਾਡੀ ਜ਼ੁਬਾਨ ਤੁਹਾਡੇ ਮੂੰਹ ਦੇ ਉੱਪਰ ਵਾਲੇ ਪਾਰਟ ਨਾਲ ਚਿਪਕ ਜਾਂਦੀ ਹੈ ਤਾਂ ਕਿ ਜ਼ਿਆਦਾ ਹਵਾ ਨੱਕ ਵਿੱਚੋਂ ਪ੍ਰੈਸ਼ਰ ਨਾਲ ਬਾਹਰ ਨਿਕਲੇ ਤੇ ਧੂਲ ਮਿੱਟੀ ਨੱਕ ਵਿੱਚੋਂ ਬਾਹਰ ਨਿਕਲ ਜਾਵੇ।